ਤੁਹਾਡੇ ਪਰਿਵਾਰ ਦੇ ਵਿੱਚ ਵੀ ਕੋਈ ਰਾਤ ਨੂੰ ਸੌਂਦੇ ਸਮੇਂ ਬਹੁਤ ਜ਼ਿਆਦਾ ਘਰਾੜੇ ਮਾਰਦਾ ਹੈ, ਜਿਸ ਕਾਰਨ ਤੁਹਾਡੀ ਅਤੇ ਤੁਹਾਡੇ ਪਰਿਵਾਰ ਦੀ ਨੀਂਦ ਖਰਾਬ ਹੁੰਦੀ ਹੈ, ਤਾਂ ਉਸ ਇਨਸਾਨ ਨੂੰ ਸੌਣ ਤੋਂ ਪਹਿਲਾਂ ਇਹ ਵਾਲੀ ਡਰਿੰਕ ਪਿਲਾ ਦਿਓ, ਜ਼ਿੰਦਗੀ ਭਰ ਉਸ ਨੂੰ ਘਰਾੜੇ ਨਹੀਂ ਆਉਣਗੇ। ਇਸ ਨੂੰ ਬਣਾਉਣਾ ਬਹੁਤ ਜ਼ਿਆਦਾ ਸੌਖਾ ਹੈ। ਘਰ ਦੇ ਵਿੱਚ ਤੁਸੀਂ ਇਹ ਚੀਜ਼ ਤਿਆਰ ਕਰ ਸਕਦੇ ਹੋ। 1 ਗਲਾਸ ਪਾਣੀ ਦੇ ਵਿੱਚ 5 ਛੋਟੀਆਂ ਇਲਾਇਚੀਆਂ ਪਾ ਲਓ, 1 ਚੁਟਕੀ ਜੀਰਾ ਤੇ 1 ਚੁਟਕੀ ਹਲਦੀ ਦੀ ਮਿਲਾ ਲਓ। ਉਸ ਤੋਂ ਬਾਅਦ ਇਹ ਮਿਸ਼ਰਣ ਨੂੰ ਚੰਗੀ ਤਰ੍ਹਾਂ ਦੇ ਨਾਲ ਉਬਾਲ ਲਓ। ਉਬਾਲਣ ਤੋਂ ਬਾਅਦ ਜਦੋਂ ਇਹ ਪਾਣੀ ਥੋੜਾ ਜਿਹਾ ਕੋਸਾ ਹੋ ਜਾਵੇ ਤਾਂ ਸੌਣ ਤੋਂ ਪਹਿਲਾਂ ਇਸ ਨੂੰ ਪੀ ਲਓ। ਇਹ ਡਰਿੰਕ ਤੁਹਾਡੇ ਗਲੇ ਨੂੰ ਬਿਲਕੁਲ ਸਾਫ਼ ਕਰ ਦੇਵੇਗੀ, ਜਿਸ ਕਾਰਨ ਆਕਸੀਜਨ ਤੁਹਾਡੇ ਫੇਫੜਿਆਂ ਤੱਕ ਬੜੀ ਆਸਾਨੀ ਦੇ ਨਾਲ ਜਾਵੇਗੀ। ਜਦੋਂ ਆਕਸੀਜਨ ਪ੍ਰੋਪਰ ਤਰੀਕੇ ਨਾਲ ਫੇਫੜਿਆਂ ਤੱਕ ਜਾ ਰਹੀ ਹੈ ਤਾਂ ਵਾਈਬ੍ਰੇਸ਼ਨ ਹੋਣਾ ਬੰਦ ਹੋ ਜਾਵੇਗੀ। ਇਹ ਇੱਕ ਵਿਗਿਆਨਕ ਤਰੀਕਾ ਹੈ ਤੇ ਉਸ ਦੇ ਨਾਲ ਜਰੂਰ ਸ਼ੇਅਰ ਕਰੋ ਜਿਹੜਾ ਰਾਤ ਨੂੰ ਸੌਣ ਸਮੇਂ ਘਰਾੜੇ ਮਾਰਦਾ ਹੈ।